ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਰਿਦਮ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵੈਲਕਮ, ਸਵਾਗਤ ਤੁਹਾਡਾ ਸਭ ਦਾ ਜੀ ਪ੍ਰੋਗਰਾਮ ਜੀ ਆਇਆਂ ਨੂੰ ਦੇ ਵਿੱਚ। ਸੋ ਦਰਸ਼ਕੋ, ਲੈ ਕੇ ਹਾਜ਼ਰ ਹੋ ਗਏ ਹਾਂ ਤੁਹਾਡਾ ਫੇਵਰੇਟ ਪ੍ਰੋਗਰਾਮ, ਜਿਸ ਦੇ ਵਿੱਚ ਅਸੀਂ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ ਤੁਹਾਡੇ ਚਾਹੇਤੇ ਕਲਾਕਾਰਾਂ ਦੇ ਨਾਲ, ਸਿੰਗਰਸ ਦੇ ਨਾਲ ਔਰ ਫਿਲਮੀ ਕਲਾਕਾਰਾਂ ਦੇ ਨਾਲ। ਸੋ ਅੱਜ ਜਿਹੜੇ ਕਲਾਕਾਰ ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਨੇ, ਜਿਨ੍ਹਾਂ ਨੂੰ ਅਸੀਂ ਲੈ ਕੇ ਆਏ ਹਾਂ, ਸੋ ਪਹਿਲਾਂ ਤਾਂ ਮੈਂ ਦੱਸਦਾ ਭਾਈ, ਲਵ ਟੋਕ ਕਰਦੇ ਨੇ ਇਹ। ਲਵ ਟੋਕ ਇਨ ਦਾ ਸੈਂਸ ਕਿ ਭਾਈ ਇਹਨਾਂ ਦਾ ਫਸਟ ਡੈਬਿਊ ਟਰੈਕ ਹੈ लव टॉक, जिहड़ा लैके आए ने। क्या बात है यार, वाह कमाल ट्रैक है, मैं तो सुन के मज़ा आ गया। और तुसी भी जरूर सुनना, जां पहिलां तो लाइव भी सुनना है, और ये ट्रैक के पिछे की जिहड़ी जर्नी है उहदे बारे भी आपां इहनां तों जानना है, और इहनां दा सफर किवें शुरू होया, और इस एज दे विच, और बहुत आपदे आप दे विच जिहड़ा कॉम्पीटिशन चल रहा है इसका तुहानूं पता ही है। हर कोई बंदा वैसे ऑलमोस्ट आर्टिस्ट हुंदा ही आपदी आपदी फील्ड का, पर भाई जिहड़ी ये कलाकारी हुंदी है ना, गायकी होगी या अदाकारी होगी, इहदा इक वक्खरा ही आपणा ही स्वाद हुंदा है। सो आओ पहला उन्हां दा वैलकम करदे हां। नाम है जी इन्हां दा ब्रैंडन हैरी, स्वागत करदे हां। सत श्री अकाल हैरी जी। सत श्री अकाल भाजी, बहुत बहुत स्वागत है तुहाडा प्रोग्राम जी आयां नूं। थैंक यू जी, आयां नूं करदे हां जी तुहाडा। ते लव टॉक दी गल कर रहे हैं यार, अजकल वैसे जरूरत भी है, हर एक नूं जरूरत है लव टॉक दी, और तुसी ओ लव टॉक लै भी आए हो। ते मैं कहना पहला लव टॉक तो शुरुआत करदे आं आपां। जरूर भाजी, आंदे हो दो लाइन आंदे हो। आंदे आं, दिल दियां गल्लां करां बिलो तेरे नाल करां, देवें तू जवाब ते मैं बिलो है सवाल करां, रब दी सां तोड़ नहीं हूं, तेरे अगे जोर नहीं हूं, तेरे बिना जच्चिया ना दिल नू कोई होर नहीं हूं, माली जिवें रख दे के आल बिलो फुलां दा नहीं होवे, तेरे नाल रह के तेरा मैं ख्याल करां, दिल दियां गल्लां करां बिलो तेरे नाल करां, देवें तू जवाब ते मैं बिलो है सवाल करां, दिल दियां गल्लां करां बिलो तेरे नाल करां, देवें तू जवाब ते मैं बिलो है सवाल करां। सुन ले मेरी बेबी गर्ल, आ जा एक बारी हाथ कर दे मेनू बेबी गर्ल, I just love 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 talking to you, and I love the feeling feeling what you're going through, baby I just love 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 talking to you, and I love the feeling feeling what you're going through, ओ दे मैं छोटी तेनू मैं लाइफ टाइम दे प्लान नी, तेरे पिछे घुमा रंग करी फेरा टैन नी, ओ ते लेके जावा तेनू जिते होवे कुड़े शोर ना, तू होवे जदो कोल मेरे होवे कोई होर ना, होवे माइकल दा हक बस तेरे उत्ते करदा ना, किसे दा कोई ना मैं ख्याल करा, दिल दियां गल्लां करा बिलो तेरे नाल करा, देवे तू जवाब ते मैं बिलो है सवाल करा, क्या बात है क्या बात है। सो गाने जो देखो जी, सवाल जवाब भी हो रहे हैं और कुदरत की गल भी हो रही है, माली साहब की भी गल हो रही है कि जिवें माली साढ़े फुलां का ध्यान रखते हैं, सो इस तरीके दे नाल कि सब नूं अपना एक दूजे का ध्यान रखना चाहिए। और बहुत सोहना ट्रैक लैके आयो हैरी, तो तुहाडा डैब्यू ट्रैक है, फस्ट ऑफ ऑल उहदे लई कंग्रेचुलेशन है तुहानूं। तो इस डैब्यू ट्रैक के पिछे दी आपां जर्नी ते चलदे आं हुण, फ्रॉम वेरी बिगनिंग जिथों तुहाडी शुरुआत हुई, तो पहलां तां इह दस्सो कि गायकी च आउण दा रुझान तुहाडा कदों, इंट्रस्ट कदों जग गया? ਇਹ ਭਾਅ ਜੀ ਜਦ ਮੈਂ 10-11 ਈਅਰਸ ਓਲਡ ਸੀਗਾ। ਅੱਛਾ ਜੀ। ਤਦ ਤੋਂ ਮੇਰੇ ਪੇਰੈਂਟਸ 'ਚ ਮੇਰੇ ਡੈਡ ਜਿਹੜੇ ਨੇ, ਮੇਰੇ ਡੈਡ ਨੇ ਮੈਨੂੰ ਬਹੁਤ ਇਨਕਰੇਜ ਕੀਤਾ ਇਸ ਲਾਈਨ 'ਚ ਆਉਣ ਲਈ। ਕਿ ਤੁਸੀਂ ਖੁਦ ਨਹੀਂ, ਤੁਹਾਡੀ ਫੈਮਿਲੀ ਨੇ ਤੁਹਾਨੂੰ? ਹਾਂਜੀ ਹਾਂਜੀ, ਇੱਧਰ ਜਾ। ਮੇਰਾ ਤਾਂ ਐਕਚੁਅਲੀ ਇੰਟਰਸਟ ਪਹਿਲਾਂ ਜਿਵੇਂ ਮੇਰੇ ਫਾਦਰ ਨੇ, ਉਹ ਇਨ ਪੁਲਿਸ ਸਰਵਿਸਿਜ਼ ਨੇ, ਸੋ ਉਹਨਾਂ ਨੂੰ ਦੇਖ ਕੇ ਐਂ ਲੱਗਦਾ ਸੀਗਾ ਵੀ ਯਾਰ ਆਪਾਂ ਵੀ ਪੁਲਿਸ ਸਰਵਿਸਿਜ਼ ਜੁਆਇਨ ਕਰਾਂਗੇ, ਯੂਨੀਫਾਰਮ ਪਾਵਾਂਗੇ। ਸੋ ਬਟ ਉਹਨਾਂ ਦਾ ਇੱਕ ਆਪਣਾ ਸ਼ੌਂਕ ਸੀਗਾ, ਚਲੋ ਉਹਨਾਂ ਦੀ ਡੈਸਟੀਨੀ ਸੀਗੀ ਵੀ ਉਹ ਪੁਲਿਸ ਸਰਵਿਸਿਜ਼ 'ਚ ਗਏ, ਤੇ ਉਹਨਾਂ ਦਾ ਸ਼ੌਂਕ ਸੀਗਾ ਸਿੰਗਿੰਗ ਐਂਡ ਐਕਟਿੰਗ ਦਾ। ਸੋ ਉਹਨਾਂ ਨੇ ਮੈਨੂੰ ਇਨਕਰੇਜ ਕੀਤਾ ਇਸ ਲਾਈਨ 'ਚ ਆਉਣ ਲਈ, ਤੇ ਉਹਨਾਂ ਨੇ ਮੈਨੂੰ ਪੂਰੀ ਸਪੋਰਟ ਕੀਤੀ। ਕਿਆ ਬਾਤ ਹੈ ਜੀ। ਸੋ ਆਪਾਂ ਇਹ ਕਹਿ ਸਕਦੇ ਹਾਂ ਕਿ ਤੁਹਾਡੇ ਮੈਂਟਰ ਆ ਜਿਹੜੇ ਤੁਹਾਡੇ ਫਾਦਰ ਨੇ, ਹਾਂਜੀ, ਤੇ ਜਿਨ੍ਹਾਂ ਨੂੰ ਸੁਣ ਕੇ ਤੁਸੀਂ ਮੋਸਟਲੀ ਇੰਸਪਾਇਰਡ ਹੋਏ ਹੋ, ਤੇ ਉਹ ਕਿਹੜੇ ਸਿੰਗਰ ਆਪਾਂ ਕਹਿ ਸਕਦੇ ਹਾਂ ਜਿਨ੍ਹਾਂ ਨੂੰ ਤੁਸੀਂ ਅਕਸਰ ਸੁਣਿਆ ਕਿ ਯਾਰ ਜੇ ਮੈਂ ਗਾਵਾਂਗਾ ਤਾਂ ਇਹਨਾਂ ਵਰਗਾ ਤਾਂ ਜ਼ਰੂਰ ਗਾਊਂਗਾ ਜਾਂ? ਐਕਚੁਲੀ ਮੈਂ ਤਾਂ ਹੋਇਆ ਇੰਸਪਾਇਰ ਜਸਟਿਨ ਬੀਬਰ ਤੋਂ। ਓ ਹਾਂਜੀ। ਸੋ ਤੁਸੀਂ ਮੋਸਟਲੀ ਕਹਿ ਸਕਦੇ ਹਾਂ ਜਸਟਿਨ ਬੀਬਰ, ਜਿਨ੍ਹਾਂ ਨੂੰ ਨਹੀਂ ਪਤਾ ਮੈਂ ਦੱਸਦਾ ਭਾਈ, ਜਸਟਿਨ ਬੀਬਰ ਕੈਨੇਡੀਅਨ ਸਿੰਗਰ ਨੇ, ਇਹ ਇੰਟਰਨੈਸ਼ਨਲ ਹੀ ਨੇ, ਹੁਣ ਤਾਂ ਵੈਸੇ ਵੀ ਇੰਗਲਿਸ਼ ਸੌਂਗ ਗਾਉਂਦੇ ਨੇ ਔਰ ਬਹੁਤ ਗਾਣੇ। ਸੋ ਤੁਸੀਂ, ਅਸੀਂ ਵੀ ਉਹਨਾਂ 'ਚੋਂ ਹੀ ਹਾਂ ਜੀ, ਅਸੀਂ ਵੀ ਜਦੋਂ ਟੀਨਏਜਰ ਸੀਗੇ ਸਾਡੀ ਵੀ, ਅਸੀਂ ਵੀ ਉਹਨਾਂ ਨੂੰ ਸੁਣਦੇ ਸੀ, ਹੁਣ ਵੀ ਚਲੋ ਸੁਣਦੇ ਹਾਂ। ਸੋ ਤੁਸੀਂ ਉਹਨਾਂ ਤੋਂ ਇੰਸਪਾਇਰ ਹੋਏ ਔਰ ਤੁਸੀਂ ਆਪਦੇ ਗਾਣੇ ਦੇ ਵਿੱਚ ਰੈਪ ਵੀ ਕੀਤਾ ਹੈ, ਇੰਗਲਿਸ਼ ਰੈਪ। ਹਾਂਜੀ ਹਾਂਜੀ। ਕਿਆ ਬਾਤ ਹੈ ਯਾਰ,
ਤੇ ਇਹ ਗਾਣਾ ਲਿਖਿਆ ਕਿਹਨਾਂ ਨੇ ਪਹਿਲਾਂ ਇਹ ਦੱਸੋ ਇਹ ਲਿਖਿਆ ਮਾਈਕਲ ਵੀਰੇ ਨੇ ਅੱਛਾ ਮਾਈਕਲ ਵੀਰੇ ਨੇ ਤੇ ਉਹ ਇੰਗਲਿਸ਼ ਰੈਪ ਉਹ ਮੈਂ ਲਿਖਿਆ ਦੇਖੋ ਜੀ ਦੋ ਤੁਹਾਨੂੰ ਇਸ 'ਤੇ ਮਿਕਸ ਮੈਚ ਮਿਲਣ ਵਾਲੇ ਆ ਇੱਕ ਤਾਂ ਹੈਰੀ ਜੀ ਦੀ ਤੁਹਾਨੂੰ ਸਿੰਗਿੰਗ ਮਿਲਣ ਵਾਲੀ ਹੈ ਪਲੱਸ ਨਾਲ ਹੀ ਜਿਹੜਾ ਰੈਪ ਹੈ ਉਹਦਾ ਤੜਕਾ ਵੀ ਇਹਦੇ ਵਿੱਚ ਮਿਲਣ ਵਾਲਾ ਹੈ ਲਵ ਡੋਸ ਤਾਂ ਫਿਰ ਹੈਗੀ ਹੈ ਲਵ ਟੋਕ ਵੀ ਹੈਗੀ ਹੈ ਸੋ ਇਹ ਕੀ ਲਵ ਟੋਕ ਹੈ ਇਹ ਦੱਸੋ ਪਹਿਲਾਂ ਇਹ ਉਹੀ ਲਵ ਟੋਕ ਹੈ ਜਿਹੜੇ ਆਪਾਂ ਸਾਰੇ ਸੋਚਦੇ ਹਾਂ ਇਮੈਜਿਨ ਕਰਦੇ ਹਾਂ ਆਪਣੇ ਜਿਹਨੂੰ ਆਪਾਂ ਲਾਈਕ ਸਭ ਤੋਂ ਵੱਧ ਪਿਆਰ ਕਰਦੇ ਹਾਂ ਉਹਦੇ ਨਾਲ ਸੋ ਉਹਦੇ ਉੱਤੇ ਇੱਕ ਲਵ ਟੋਕ ਲਿਖੀ ਹੋਈ ਹੈ ਅੱਛਾ ਜੀ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਪਹਿਲਾਂ ਮੇਨ ਚੀਜ਼ ਇਹੀ ਆਉਂਦੀ ਹੈ ਜਦੋਂ ਤੁਸੀਂ ਇਸ ਕੰਪੀਟੀਸ਼ਨ ਇਸ ਦੌੜ ਦੇ ਵਿੱਚ ਉਤਰਨਾ ਹੁੰਦਾ ਹੈ ਨਾ ਤਾਂ ਇੱਕ ਚੀਜ਼ ਸੋਚਣੀ ਪੈਂਦੀ ਹੈ ਕਿ ਇਹ ਚੀਜ਼ ਸਾਡੇ ਚਾਹਣ ਵਾਲਿਆਂ ਨੂੰ ਜਾਂ ਸਾਡੇ ਸੁਣਨ ਵਾਲਿਆਂ ਨੂੰ ਦਿਲਾਂ ਨੂੰ ਹਿੱਟ ਕਰੇਗੀ ਜਾਂ ਨਾ ਕਰੇਗੀ ਤਾਂ ਉੱਥੇ ਕਿਤੇ ਨਾ ਕਿਤੇ ਉਹਦਾ ਟਾਈਟਲ ਬਹੁਤ ਮਾਇਨੇ ਰੱਖਦਾ ਹੈ ਸੋ ਇਹ ਟਾਈਟਲ ਸਿੱਧਾ ਹੀ ਰੱਖ ਲਿਆ ਸੀ ਕਿਹਨਾਂ ਨੇ ਰੱਖਿਆ ਵੈਸੇ ਟਾਈਟਲ ਤੁਸੀਂ ਇਹ ਟਾਈਟਲ ਮਾਈਕਲ ਜੀ ਨੇ ਲਿਖਿਆ ਮਾਈਕਲ ਵੀਰੇ ਨੇ ਹੀ ਲਿਖਿਆ ਹਾਂਜੀ ਹਾਂਜੀ ਔਰ ਗਾਣੇ 'ਚ ਇੰਨੀਆਂ ਚੀਜ਼ਾਂ ਨੇ ਔਰ ਟਾਈਟਲ ਰੱਖਿਆ ਲਵ ਟੋਕ ਹਾਂਜੀ ਸੋ ਕਿਆ ਬਾਤ ਹੈ ਜਰਨੀ ਤੁਸੀਂ ਦੱਸਦੀ ਆ ਪਹਿਲਾਂ ਇਹ ਦੱਸੋ ਤੁਹਾਡੀ ਆਪਣੀ ਜਰਨੀ ਕਿੱਥੋਂ ਸਟਾਰਟ ਹੋਈ ਹੈ ਸਕੂਲਿੰਗ ਕਿੱਥੋਂ ਰਹੀ ਹੈ ਤੁਹਾਡੀ ਮੇਰੀ ਸਕੂਲਿੰਗ US ਤੋਂ ਰਹੀ ਹੈ ਸੋ ਆਈ ਵਾਸ ਬੋਰਨ ਐਂਡ ਬ੍ਰੋਟ ਅਪ ਇਨ US ਓਕੇ ਤੇ ਫਿਰ ਉਹ ਤੋਂ ਬਾਅਦ ਵਨ ਆਈ ਵਾਸ 10 11 ਇਅਰਸ ਓਲਡ ਮੈਂ ਇੱਥੇ ਆਇਆ ਸੀਗਾ ਬਿਕਾਜ਼ ਆਈ ਵਾਸ ਮਿਸਿੰਗ ਮਾਈ ਪੇਰੈਂਟਸ ਤੇ ਮੈਂ ਉੱਥੇ ਆਪਣੇ ਗ੍ਰੈਂਡਮਦਰ ਕੋਲ ਰਹਿੰਦਾ ਸੀਗਾ ਉਹਨਾਂ ਨਾਲ ਮੇਰਾ ਬਹੁਤ ਪਿਆਰ ਹੈ ਤੇ ਉਹੀ ਮੈਨੂੰ ਬਹੁਤ ਪਿਆਰ ਕਰਦੇ ਨੇ ਤੇ ਫਿਰ ਮੈਂ ਇੱਥੇ ਆਇਆ ਬਿਕਾਜ਼ ਆਪਣੇ ਇੱਕ ਹੁੰਦਾ ਨਾ ਮਾਈਂਡ 'ਚ ਜਦ ਆਪਾਂ ਬੱਚੇ ਹੁੰਦੇ ਵੀ ਯਾਰ ਆਪਾਂ ਨੂੰ ਥੋੜ੍ਹਾ ਟਾਈਮ ਸਪੈਂਡ ਆਪਣੇ ਪੇਰੈਂਟਸ ਨਾਲ ਵੀ ਕਰਨਾ ਹੈ ਨਾ ਸੋ ਆਈ ਵਾਸ ਮਿਸਿੰਗ ਦੈਮ ਸੋ ਮੈਂ ਇੱਥੇ ਆਇਆ ਤੇ ਤਦ ਮੈਨੂੰ ਪੰਜਾਬੀ ਐਂਡ ਹਿੰਦੀ ਯੂ ਨੋ ਪ੍ਰੋਪਰਲੀ ਨਹੀਂ ਆਉਂਦੀ ਸੀ ਮੈਨੂੰ ਇੰਗਲਿਸ਼ ਆਉਂਦੀ ਸੀਗੀ ਸੋ ਐਵੇਂ ਇੱਕ ਦਿਨ ਜਿਵੇਂ ਪਾਪਾ ਨੇ ਕਿਹਾ ਬੈਠੇ ਬੈਠੇ ਵੀ ਚੱਲ ਯਾਰ ਪ੍ਰਥਮ ਗਾਣਾ ਸੁਣਾ ਸੋ ਮੇਰਾ ਰੀਅਲ ਨੇਮ ਪ੍ਰਥਮ ਹੈ ਓਕੇ ਲਓ ਜੀ ਇੱਕ ਹੋਰ ਪਤਾ ਖੁੱਲ ਗਿਆ ਹੈਰੀ ਜੀ ਦੇ ਨਾਲ ਹੈਰੀ ਜੀ ਦਾ ਨਾਮ ਪ੍ਰਥਮ ਵੀ ਹੈ ਸੋ ਜੀ ਤਾਂ ਫਿਰ ਉਹਨਾਂ ਨੇ ਕਿਹਾ ਵੀ ਗਾਣਾ ਸੁਣਾ ਪ੍ਰਥਮ ਤੇ ਆਪਣੇ ਮੋਸਟਲੀ ਪੰਜਾਬੀ ਫੈਮਿਲੀ 'ਚ ਇਹੀ ਹੁੰਦਾ ਵੀ ਘਰੇ ਬੈਠੇ ਹੁੰਦੇ ਤਾਂ ਬੱਚਿਆਂ ਨੂੰ ਕਹਿੰਦੇ ਵੀ ਗਾਣਾ ਸੁਣਾ ਸੋ ਮੈਂ ਉਹਨਾਂ ਨੂੰ ਕਿਹਾ ਵੀ ਪਾਪਾ ਆਈ ਕੈਨ ਓਨਲੀ ਸਿੰਗ ਇੰਗਲਿਸ਼ ਸੌਂਗਸ ਆਈ ਕੈਨ ਨਾਟ ਸਿੰਗ ਪੰਜਾਬੀ ਐਂਡ ਹਿੰਦੀ ਸੌਂਗ ਸੋ ਉਹਨਾਂ ਨੇ ਕਿਹਾ ਚੱਲ ਯਾਰ ਤੂੰ ਸੁਣਾ ਤਾਂ ਸਹੀ ਵੀ ਆਪਾਂ ਨੂੰ ਇੰਨੀ ਕੁ ਮਿਊਜ਼ਿਕ ਸੈਂਸ ਹੈਗੀ ਹੈ ਤੂੰ ਸੁਣਾ ਤਾਂ ਮੈਂ ਉਹਨਾਂ ਨੂੰ ਸੁਣਾਇਆ ਇਟ ਵਾਸ ਸੌਂਗ ਜਸਟਿਨ ਬੀਬਰ ਦਾ ਸੌਂਗ ਸੀਗਾ ਬੋਏਫ੍ਰੈਂਡ ਬੋਏਫ੍ਰੈਂਡ ਸੀਗਾ ਸੌਂਗ ਇਫ ਆਈ ਵਾਜ਼ ਅ ਬੋਏਫ੍ਰੈਂਡ ਐਂਡ ਨੈਵਰ ਲੈਟ ਯੂ ਗੋ ਹੈਨਾ ਤਾਂ ਮੈਂ ਉਹਨਾਂ ਨੂੰ ਉਹ ਸੁਣਾਇਆ ਜਦ ਮੈਂ ਉਹਨਾਂ ਨੂੰ ਗਾ ਕੇ ਸੁਣਾਇਆ ਮੇ ਬੀ ਮਤਲਬ ਉਹਨਾਂ ਨੂੰ ਕੁਛ ਦਿਖਿਆ ਮੇਰੇ 'ਚ ਤਾਂ ਉਹਨਾਂ ਨੇ ਕੀ ਕੀਤਾ ਮੈਨੂੰ ਰਾਈਟ ਐਟ ਦੈਟ ਮੂਮੈਂਟ ਉਹ ਮੈਨੂੰ ਲੈ ਗਏ ਸਟੂਡੀਓ ਓਕੇ ਆਪਣੇ ਫਰੈਂਡ ਦੇ ਓਕੇ ਤੇ ਇਟ ਵਾਸ ਮਾਈ ਫਸਟ ਟਾਈਮ ਇਨ ਅ ਮਿਊਜ਼ਿਕ ਸਟੂਡੀਓ ਤਾਂ ਜਦ ਮੈਂ ਉਹ ਪਲੇਸ ਐਂਟਰ ਕੀਤਾ ਮੈਨੂੰ ਐਂ ਲੱਗਿਆ ਵੀ ਯਾਰ ਇਹ ਪਲੇਸ ਨਾਲ ਮੇਰਾ ਕੋਈ ਕਨੈਕਸ਼ਨ ਹੈਗਾ ਮੈਨੂੰ ਐਂ ਲੱਗਿਆ ਵੀ ਯਾਰ ਇਹ ਪਲੇਸ ਨਾਲ ਮੇਰਾ ਕੋਈ ਕਨੈਕਸ਼ਨ ਹੈਗਾ ਕੁਛ ਹੈਗਾ ਉੱਥੇ ਅੰਦਰ ਵੜਦੇ ਸਾਰ ਮੈਨੂੰ ਨਾ ਕੁਛ ਫੀਲ ਹੋਇਆ ਵਾਈਬ ਵਾਈਬ ਜੀ ਮੈਚ ਹੋ ਗਈ ਤਾਂ ਉਹਨਾਂ ਨੇ ਮੇਰਾ ਕੀ ਕਹਿੰਦੇ ਨੇ ਡਬ ਕੀਤਾ ਐਜ਼ ਅ ਕਵਰ ਸੌਂਗ ਬੋਏਫ੍ਰੈਂਡ ਸੌਂਗ ਆਫ ਜਸਟਿਨ ਬੀਬਰ ਐਂਡ ਇਟ ਵਾਸ ਐਕਚੁਅਲੀ ਗੁੱਡ ਮੈਂ ਵੀ ਉਹਨੂੰ ਦੇਖ ਕੇ ਬਹੁਤ ਜ਼ਿਆਦਾ ਮੈਨੂੰ ਇਨਕਰੇਜਮੈਂਟ ਮਿਲੀ ਤੇ ਮੈਨੂੰ ਐਂ ਲੱਗਿਆ ਵੀ ਹਾਂ ਯਾਰ ਗੱਲਬਾਤ ਤਾਂ ਹੈਗੀ ਹੈ ਕੋਈ ਦਿਸ ਇਜ਼ ਮੀ ਦਿਸ ਇਜ਼ ਮੀ ਨਾ ਲਾਈਕ ਬੰਦਾ ਫੀਲ ਕਰਦਾ ਵੀ ਯਾਰ ਦਿਸ ਮੀ ਤਾਂ ਫਿਰ ਉਹ ਦਿਨ ਮੈਂ ਸੋਚ ਲਿਆ ਵੀ ਕਰਾਂਗੇ ਤਾਂ ਸਿੰਗਿੰਗ ਕਰਾਂਗੇ ਤਾਂ ਉੱਥੋਂ ਜਿਵੇਂ ਮੇਰੀ ਇੱਕ ਜਰਨੀ ਸ਼ੁਰੂ ਹੋ ਗਈ ਸਿੰਗਿੰਗ ਦੀ ਉਹ ਦਿਨ ਤੋਂ ਮੇਰੀ ਸ਼ੁਰੂ ਹੋਈ ਫਿਰ ਮੈਂ ਹੌਲੀ ਹੌਲੀ ਬਿਕਾਜ਼ ਆਈ ਵਾਸ ਸਟੱਡਿੰਗ ਹੇਅਰ ਇਨ YPS ਪਟਿਆਲਾ ਤੇ ਉੱਥੇ ਆਪਣੇ ਫਰੈਂਡਸ ਬਣ ਜਾਂਦੇ ਨੇ ਹੈ ਨਾ ਸਾਰੇ ਆਪਾਂ ਪੰਜਾਬੀ ਹੈ ਨਾ ਤੇ ਮੇਰੇ ਮਨ 'ਚ ਬੜਾ ਹੁੰਦਾ ਸੀਗਾ ਵੀ ਮੈਨੂੰ ਪੰਜਾਬੀ ਸਿੱਖਣੀ ਹੈ ਪ੍ਰੋਪਰਲੀ ਕਿਉਂਕਿ ਮੇਰਾ ਇੱਕ ਏਮ ਨਹੀਂ ਬਣ ਜਾਂਦਾ ਵੀ ਪੰਜਾਬੀ ਸੌਂਗ ਸੁਣਨ ਤੋਂ ਬਾਅਦ ਨਾ ਇੱਕ ਮੇਰਾ ਇੰਟਰਸਟ ਬਹੁਤ ਜਾਗ ਗਿਆ ਪੰਜਾਬੀ ਲੈਂਗੁਏਜ ਕਿਉਂਕਿ ਆਪਣੀ ਰੂਟਸ ਤਾਂ ਪੰਜਾਬ 'ਚ ਤੇ ਉਹ ਪੰਜਾਬੀ ਸੁਣਦੇ ਸਾਰ ਨਾ ਕੁਛ ਇੱਕ ਉਹਦੀ ਵਾਈਬ ਹੈ ਜਿਹੜੀ ਐ ਦਿਲ ਨੂੰ ਟੱਚ ਕਰ ਜਾਂਦੀ ਬਿਲਕੁਲ ਤਾਂ ਫਿਰ ਮੈਂ ਉਸ ਦਿਨ ਸੋਚ ਲਿਆ ਵੀ ਮੈਂ ਕਿਹਾ ਮੈਂ ਪੰਜਾਬੀ ਹੀ ਸ਼ੁਰੂ ਕਰਾਂਗਾ ਜਿਸ ਦਿਨ ਸ਼ੁਰੂ ਕਰਾਂਗਾ ਬਿਲਕੁਲ ਤੇ ਮੈਨੂੰ ਚਾਰ ਸਾਢੇ ਚਾਰ ਸਾਲ ਫੋਰ ਐਂਡ ਹਾਫ ਈਅਰਸ ਯੂ ਕੈਨ ਸੇ ਮੈਂ YPS ਸਟੱਡੀ ਕੀਤਾ ਉੱਥੋਂ ਮੈਂ ਵਧੀਆ ਤਰੀਕੇ ਨਾਲ ਪੰਜਾਬੀ ਸਿੱਖ ਗਿਆ ਵਧੀਆ ਮੇਰੇ ਦੋਸਤ ਬਣ ਗਏ ਤੇ ਆਪਾਂ ਕਹਿੰਦੇ ਹਾਂ ਪੰਜਾਬ ਦੀ ਹਵਾ ਉਹ ਬਸ ਲੱਗ ਗਈ ਪੰਜਾਬੀ ਸ਼ੁਰੂ ਕਿੱਥੋਂ ਕੀਤੀ ਊੜੇ ਆੜੇ ਤੋਂ ਨਹੀਂ ਊੜੇ ਆੜੇ ਤੋਂ ਨਹੀਂ ਘਰ 'ਚ ਪੰਜਾਬੀ ਲੈਂਗੁਏਜ ਚੱਲਦੀ ਸੀਗੀ ਬਟ ਉਹਦੇ ਵਿੱਚ ਕੀ ਸੀਗਾ ਵੀ ਮੇਰਾ ਥੋੜ੍ਹਾ ਸਲੈਂਗ ਐਕਸੈਂਟ ਥੋੜ੍ਹਾ ਬਾਹਰਲਾ ਸੀਗਾ ਪੰਜਾਬੀ 'ਚ ਤਾਂ ਮੈਂ ਚਾਹੁੰਦਾ ਸੀਗਾ ਉਹਨੂੰ ਪ੍ਰੋਪਰਲੀ ਇੱਕ ਠੇਠ ਪੰਜਾਬੀ ਕਰਾਂ ਹਾਂ ਕਿ ਤੁਹਾਡੀ ਜਿਹੜਾ ਉਧਰਲੀ ਲੈਂਗੁਏਜ ਦਾ ਟੈਕਸਚਰ ਇਧਰ ਪੰਜਾਬੀ 'ਚ ਆਉਂਦਾ ਹੋਣਾ ਜਿਵੇਂ ਸਾਡਾ ਪੰਜਾਬੀਆਂ ਦਾ ਹਾਂਜੀ ਹਾਂਜੀ ਇੰਗਲਿਸ਼ 'ਚ ਆ ਜਾਂਦਾ ਕਿ ਪੰਜਾਬੀ ਬੰਦਾ ਕਹਿੰਦੇ ਚਾਹੇ ਹਿੰਦੀ ਬੋਲੇ ਚਾਹੇ ਇੰਗਲਿਸ਼ ਬੋਲੇ ਉਹਦਾ ਉਹ ਪੰਜਾਬੀ ਵਾਲਾ ਟੱਚ ਆ ਨਾ ਉਹ ਕਿਤੇ ਨਹੀਂ ਜਾਂਦਾ ਸੋ ਇਦਾਂ ਕਰਕੇ ਮੈਂ ਪੰਜਾਬੀ ਸਿੱਖਿਆ ਤੇ ਫਿਰ ਉਹ ਤੋਂ ਬਾਅਦ ਮੇਰੀ ਮੁਲਾਕਾਤ ਹੋਈ ਮਾਈਕਲ ਵੀਰੇ ਨਾਲ ਮੈਵਿਨ ਵੀਰੇ ਨਾਲ ਜਿਨ੍ਹਾਂ ਨੇ ਮਿਊਜ਼ਿਕ ਕੀਤਾ ਤੇ
फिर उस तो बाद जिमें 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 मैं सीखता गया करता गया उवें उवें मैं मिलते गए है ना अगे ओपरचुनिटीज़ मिलती गई तो आप करते रहे तो करते करते आप अज पहला सोंग रिलीज़ और बहुत बाकमाल है गाना थोड़ा और बहुत प्यार भी मिल रहा है इंस्टाग्राम से भी मिल रहा है और यूट्यूब से इन्होंने आपके चैनल से पहला ट्रैक किया है और बहुत उत्थे भी इन्होंने अच्छा रिस्पॉन्स मिले गाने का और मिल भी रहा है और मेरा ख्याल कि तुहानू इस तो थोड़ी श्योरिटी भी होगी होगी कि यस आई एम ऑन द राइट वे या आई एम ऑन द राइट ट्रैक सो इस तो बाद जो वीडियो की है वीडियो ली भी लोकेशन सिलेक्ट करनी पैंती है ना सारा वो स्क्रीन प्ले सिलेक्ट करना पैंता है कि होएगा सो उदे विच तुहाडा की कोलैबोरेशन सीगा वैल जिमें हुण लोकेशन की गल करिए हाँ जी मैं देखी सी मैनूं वधिया लगी आपां उत्थे कीता शूट बट वीडियो दे विच मैं सब तो वड्डा जिहड़ा योगदान कहांगा वो हैगा फिक्सी भाजी दा जिन्हां ने डायरैक्ट कीती है वीडियो ते ओह मैनूं बहुत प्यार करदे ने ते मैं भी उन्हां नूं बहुत दिलों करदा ओह मतलब मेरे वड्डे भरा ने मैं उन्हां दा छोटा भरा प्यार कर कर के ये लव टॉक होई है मतलब तुसीं ये कह लो सारी टीम ने एक दूजे नूं इन्ना क प्यार कीता ते इन्ने क प्यार नाल गाना बनिया ते रिलीज़ होण तों बाद भी उन्हूं ऐं दिलों ही प्यार मिल सो गल्लां पता जारी रखांगे भाई हाँ जी हाँ जी जारी ने मैं पता मजा आ रहा है मैं सुनना भी आप इन्हों तो गाना भी सुन लिया आप इन्हों तो अपना इन्हों तो रैप भी सुनना है जेड़ा इन्होंने खुद लिखा है इंग्लिश दे विच सो वो भी सुनांगे पर एक रूल है यार तुहानू पता है जे रूल दे अकॉर्डिंग ना चलिए फिर जिंदगी भी रूल्स दे अकॉर्डिंग चलती है सो प्रोग्राम भी रूल्स दे अकॉर्डिंग चलता है सो हाँ जी समझ गए हो ब्रेक का टाइम है डोंट गो एनीवेयर जाना कि रिमोट साइड से मैं बस गया तो हैरी बाई नाल गल्लां बातें जारी रहणगियां मिलते हैं ब्रेक तो बाद फोन का फंडा हेलो फोन का फंडा मेरा गाना चला दो Baby, I just wanna get away, that I really love you, girl. I just wanna be around all day, all night, baby girl. Yeah, I love the way you talk, I love the way you smile. I love the way you walk in those red bottom heels, girl. Come on, ekwari galta sun le meri, baby girl. Aaj ekwari haath ta kar de mainu, baby girl. So welcome back, guys, after the break. Aaj aapa phir continue kariye gallan baatan with Rhythm Paaji. Kya baat hai, pehla de yaar, Harry Bhai. क्लैपिंग कर दो यार रैपिंग ली क्योंकि मैं ब्रेक से जाने तो पहले तो सारे नु कहा सीगा ना कि गाना तो आप सुन लिया है जिहड़ा विच रैप आंदा इंग्लिश वाला है इन्हां दा लिखिया होया ये भी सुनांगे सो देखो कि यार ये भी अपने आप च बहुत वड्डी गल हुंदी है ना कि आपां पहलां ते जदों कोई प्रोजेक्ट शुरू करदे आं राइट आपां किसी लिरिसिस्ट कोल जांदे आं कि भाजी सानूं गाना दे दो यार कर दो भी साडी इदां दा गाणा गाणा चाहुंदे आं यार रोमांटिक गाणा है बीट गाणा है ते तुसीं उहनूं आप दे ਲਈ ਵੀ ਆਪਣਾ ਆਪ ਵਿੱਚ ਲਿਖਿਆ ਥੋੜਾ ਜਿਹਾ ਭਾਵੇਂ ਪੋਰਸ਼ਨ ਲਿਖਿਆ ਤੇ ਇਹ ਪਹਿਲਾਂ ਤੁਸੀਂ ਲਿਖਿਆ ਸੀਗਾ ਕਿ ਗਾਣਾ ਲਿਖਣ ਤੋਂ ਬਾਅਦ ਲਿਖਿਆ ਤੁਸੀਂ ਇਹ ਗਾਣਾ ਲਿਖਿਆ ਹੋਇਆ ਸੀਗਾ ਬਟ ਉਹਦੇ ਵਿੱਚ ਇਹ ਸੀਗਾ ਬਿਕਾਜ਼ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸ ਰਿਹਾ ਸੀਗਾ ਵੀ ਆਪਾਂ ਮੈਂ ਨਾ ਲਾਈਕ ਚਾਹੁੰਦਾ ਸੀਗਾ ਵੀ ਆਪਾਂ ਨਾ ਪੰਜਾਬੀ ਨੂੰ ਇੰਟਰਨੈਸ਼ਨਲੀ ਰਿਪ੍ਰੈਜ਼ੈਂਟ ਕਰੀਏ ਓਕੇ ਸੋ ਇਹ ਬੇਸਿਕਲੀ ਤੁਹਾਡਾ ਹੀ ਆਈਡੀਆ ਸੀ ਰੈਪ ਐਡ ਆਨ ਕਰਨ ਦਾ ਸੋ ਮੇਰਾ ਮਨ ਸੀਗਾ ਵੀ ਆਪਾਂ ਪੰਜਾਬੀ ਐਂਡ ਇੰਗਲਿਸ਼ ਦੀ ਫਿਊਜ਼ਨ ਹੀ ਕਰਾਂਗੇ ਅੱਗੇ ਵੀ ਆਉਣ ਵਾਲੇ ਗਾਣਿਆਂ 'ਚ ਫਿਊਜ਼ਨ ਹੀ ਕਰਾਂਗੇ ਸੋ ਉਹਦੇ ਕਾਰਨ ਮੈਂ ਚਾਹੁੰਦਾ ਸੀਗਾ ਵੀ ਯਾਰ ਜੇ ਕੁਛ ਕਰਨਾ ਤਾਂ ਯੂਨੀਕ ਤਾਂ ਹੋਣਾ ਚਾਹੀਦਾ ਤਾਂ ਫਿਰ ਆਪਾਂ ਇੰਗਲਿਸ਼ ਜੀ ਕੀ ਬਾਤ ਹੈ ਸੋ ਹੈਰੀ ਜਿਵੇਂ ਤੁਸੀਂ ਦੱਸਿਆ ਨਾ ਕਿ ਤੁਸੀਂ US ਬੋਰਨ ਹੋ ਹਨਾ ਕਿ ਤੁਸੀਂ ਉਧਰੋਂ ਅਮਰੀਕਾ ਤੋਂ ਆਏ ਹੋਏ ਹੋ ਤੇ ਉਧਰ ਤੁਸੀਂ ਆਪਦੇ ਗ੍ਰੈਂਡ ਮਦਰ ਕੋਲ ਰਹਿੰਦੇ ਸੀਗੇ ਨਾਨੀ ਜੀ ਕੋਲ ਰਹਿੰਦੇ ਸੀਗੇ ਤੇ ਹੁਣ ਆਏ ਤੁਸੀਂ ਚਲੋ ਤੁਸੀਂ ਕਿਹਾ ਕਿ ਮੈਂ ਮਿਸ ਕੀਤਾ ਆਪਦੇ ਮੋਮ ਡੈਡ ਨੂੰ ਮਿਸ ਕੀਤਾ ਵਾਪਸ ਆਇਆ ਫਿਰ ਇੱਧਰ ਆ ਕੇ ਇਹ ਥੋੜੀ ਜੀ ਹੱਲਾਸ਼ੇਰੀ ਮਿਲੀ ਤੇ ਮੈਂ ਸਿੰਗਿੰਗ ਵੱਲ ਤੁਰ ਪਿਆ ਤੇ ਸਿੱਖਿਆ ਵੀ ਹੈ ਕਿਸੇ ਕੋਲੋਂ ਜਾਂ ਹੁਣ ਸਿੱਖਣਾ ਸ਼ੁਰੂ ਕੀਤਾ ਜਾਂ ਹੁਣ ਓਕੇ ਹੈ देखो जी सिख्या तो मैं किसी तो भी नहीं ओके हाँ जी लाइक सैल्फ लर्न किया जिमें कोई जिमें सोंग सुनदा सीगा उन्होंने देख के यू नो सुन के गांदा सीगा एंड जिमें मैं तुहानू दस्या सीगा भी स्टूडियो मैं 11 ईयर दा सीगा तदों ही लाइक यू नो शुरू करता सीगा डबिंग एंड ऑल सो मैं उत्थे की करदा सीगा स्टूडियो जाके मैं डब करदा सीगा सोंग्स किसी होर दे गाए हुए एंड ऑल जिमें जस्टिन दा एंड ऑल है ना उन्हां नूं गा गा के मैनूं लाइक पता लगदा सीगा वी हाँ इत्थे किते कोई कमी पेशी एंड ऑल सो मैं अपने आप नूं ओवें इनहैंस करदा सीगा तां सैल्फ लर्न कीता सारा कुछ
ਇਨਸਪਾਇਰ ਹੋ ਕੇ ਤੇ ਜਿਵੇਂ ਜਸਟਿਨ ਬੀਬਰ ਨੂੰ ਆਈਡਲ ਰੱਖ ਕੇ ਵੀ ਐਵੇਂ ਦਾ ਬਣਨਾ ਹੈ। ਬਿਲਕੁਲ ਇਹੀ ਹੋਣੀ ਚਾਹੀਦੀ ਹੈ ਚੀਜ਼ ਕਿ ਜਦੋਂ ਬੰਦਾ ਆਪਦੀ ਗਲਤੀਆਂ ਲੱਭਦਾ ਨਾ ਫਿਰ ਉਹ ਉਹਨਾਂ ਚੀਜ਼ਾਂ ਨੂੰ ਨਿਖਾਰਦਾ ਹੈ, ਫਿਰ ਜਿਹੜਾ ਬੰਦਾ ਕਹਦੇ ਮੈਂ ਸਰਵਗੁਣ ਸੰਪੰਨ ਆ ਫਿਰ ਉਹਦੀ ਤਾਂ ਚੀਜ਼ ਅੱਗੇ ਵੱਧਦੀ ਨਹੀਂ। ਹੁਣ ਵੀ ਦੇਖੋ ਲਰਨਿੰਗ ਹੀ ਚੱਲ ਰਹੀ ਲਰਨਿੰਗ ਹੈ ਤੇ ਲਰਨਿੰਗ ਕਦੇ ਖਤਮ ਨਹੀਂ ਹੁੰਦੀ। ਕਹਿੰਦੇ ਨੇ ਜ਼ਿੰਦਗੀ ਵੀ ਇੱਕ ਅਥਾਹ ਸਮੁੰਦਰ ਹੈ ਜਿਹਦੀ ਗਹਿਰਾਈ ਕਦੀ ਨਾਪੀ ਨਹੀਂ ਜਾ ਸਕਦੀ। ਸੋ ਕੋਈ ਵੀ ਚੀਜ਼ ਆ ਉਹ ਜਦੋਂ ਤੱਕ ਆਪਾਂ ਉਹਦੀ ਗਹਿਰਾਈ ਤੱਕ ਨਹੀਂ ਪਹੁੰਚ ਜਾਂਦੇ ਸੋ ਵੀ ਆਰ ਲਰਨਰਸ ਰਾਈਟ। ਸੋ ਨਾਨੀ ਨੂੰ ਕਿੰਨਾ ਕੁ ਮਿਸ ਕਰਦੇ ਹੋ? ਬਹੁਤ ਜ਼ਿਆਦਾ। ਤੇ ਨਾਨੀ ਨਾਲ ਗੱਲ ਡੇਲੀ ਹੁੰਦੀ ਹੈ? ਹਾਂਜੀ ਡੇਲੀ ਹੁੰਦੀ ਹੈ। ਨਾਨੀ ਨੇ ਵੀਡੀਓ ਦੇਖ ਲਿਆ? ਹਾਂਜੀ ਦੇਖ ਲਿਆ ਤੇ ਉਹਨਾਂ ਨੂੰ ਬਹੁਤ ਵਧੀਆ ਲੱਗਿਆ ਤੇ ਮਤਲਬ ਇੱਕ ਫੀਲਿੰਗ ਨਹੀਂ ਹੁੰਦੀ ਵੀ ਮੇਰਾ ਦੋਤਾ ਹੈ ਤਾਂ ਮਤਲਬ ਗੁੱਡ ਫੀਲ ਹੁੰਦਾ ਤੇ ਐਵੇਂ ਮੇਰੀ ਫੈਮਿਲੀ ਨੂੰ ਵੀ ਬਹੁਤ ਵਧੀਆ ਫੀਲ ਹੁੰਦਾ, ਮੇਰੀ ਸਿਸਟਰ ਨੂੰ ਵੀ ਬਹੁਤ ਵਧੀਆ ਫੀਲ ਹੁੰਦਾ ਵੀ ਹਾਂ ਮੇਰਾ ਭਰਾ ਹੈ ਜਿਹੜਾ ਯੂ ਨੋ ਸਿੰਗਰ ਹੈ ਤੇ ਵੀਡੀਓ ਆ ਰਿਹਾ ਹੈ, ਇੰਨੇ ਲੋਕ ਦੇਖ ਰਹੇ ਹਾਂ ਤੇ ਅੱਛਾ ਵੀ ਬਸ ਇਹੀ ਚੀਜ਼ ਹੋਣੀ ਚਾਹੀਦੀ ਹੈ ਕਿ ਯਾਰ ਵੀ ਤੁਸੀਂ ਹੈਪੀ ਹੋ, ਤੁਹਾਡੀ ਆਡੀਅੰਸ ਹੈਪੀ ਹੈ, ਤੁਹਾਡੀ ਫੈਮਿਲੀ ਹੈਪੀ ਹੈ ਰਾਈਟ, ਕਿ ਤੁਹਾਡੀ ਕਿਸੇ ਚੀਜ਼ ਤੋਂ ਕਿਸੇ ਨੂੰ ਕੁਛ ਕੋਈ ਗਲਤ ਮੈਸੇਜ ਨਹੀਂ ਜਾ ਰਿਹਾ ਜਾਂ ਕੁਛ ਇੱਦਾਂ ਦਾ ਉਹ ਨਹੀਂ ਜਾ ਰਿਹਾ ਰਾਈਟ। ਸੋ ਤੁਸੀਂ ਹਰ ਟਾਈਮ ਇਹੀ ਸੋਚੋ ਤਾਂ ਉਹ ਚੀਜ਼ਾਂ। ਸੋ ਹੈਰੀ ਅੱਗੇ ਨੈਕਸਟ ਪ੍ਰੋਜੈਕਟ ਦਾ ਬਾਰੇ ਕੀ ਖਿਆਲ ਹੈ ਫਿਰ ਕਿ ਥੋੜ੍ਹਾ ਟਾਈਮ ਪਾ ਕੇ ਹਲੇ? ਹਾਂਜੀ ਬਸ ਤੁਸੀਂ ਛੇਤੀ ਛੇਤੀ ਥੋੜਾ ਹੋਰ ਜਿੰਨਾ ਪਿਆਰ ਦੇ ਸਕਦੇ ਹੋ ਦੋ ਹਨਾ, ਐਨ ਸੁਪਰ ਹਿੱਟ ਕਰ ਦੋ ਤੇ ਨਾਲ ਹੀ ਦੂਜਾ ਟਰੈਕ ਪੇਸ਼ ਕਰ। ਮੈਂ ਕਹਿੰਦਾ ਮੇਰੀ ਜੇਬ 'ਚ ਜਿੰਨਾ ਪਿਆਰ ਭਰਿਆ ਵਾ ਮੈਂ ਸਾਰਾ ਕੱਢ ਕੇ ਤੁਹਾਨੂੰ ਦੇ ਦੇਣਾ, ਸੋ ਤੁਸੀਂ ਨਾਲ ਲੈ ਕੇ ਜਾਣਾ ਪਿਆਰ। ਸੋ ਦਰਸ਼ਕੋ ਬਿਲਕੁਲ ਗਾਣਾ ਬਹੁਤ ਖੂਬਸੂਰਤ ਹੈ ਬਾਈ ਦਾ, ਲਵ ਟਾਕ ਜਿਹਦੀ ਸਾਨੂੰ ਲੋੜ ਹੈ ਅੱਜ ਦੇ ਟਾਈਮ 'ਚ ਲੋੜ ਹੈ। ਸੋ ਇੱਦਾਂ ਦੇ ਜੇ ਗਾਣੇ ਆਉਣ, ਇੱਦਾਂ ਦੇ ਜੇ ਟਾਈਟਲ ਆਉਣ, ਕਿਉਂ ਨਹੀਂ ਅਸੀਂ ਲਵ ਟਾਕ ਕਰਾਂਗੇ ਇੱਕ ਦੂਜੇ ਨਾਲ। ਸੋ ਗਾਣ ਸਿਰਫ ਗੱਲ ਪਿਆਰ ਦੀ ਹੈਗੀ ਹੈ ਜਿਹਨਾਂ ਨਾਲ ਤੁਸੀਂ ਦਿਲ ਤੋਂ ਪਿਆਰ ਕਰਦੇ ਹੋ ਰਾਈਟ। ਉਹ ਤੁਹਾਡੇ ਪੇਰੈਂਟਸ ਹੋ ਸਕਦੇ ਆ, ਤੁਹਾਡੇ ਫਰੈਂਡਸ ਹੋ ਸਕਦੇ ਆ, ਤੁਹਾਡੇ ਗ੍ਰੈਂਡ ਪੇਰੈਂਟਸ ਹੋ ਸਕਦੇ ਆ, ਐਨੀ ਹਾਓ ਕੋਈ ਵੀ ਹੋ ਸਕਦਾ, ਤੁਹਾਡਾ ਟੀਚਰ ਹੋ ਸਕਦਾ, ਕੁਛ ਵੀ ਹੈ, ਬਸ ਗੱਲ ਸਿਰਫ ਲਵ ਟਾਕ ਦੀ ਹੈ ਰਾਈਟ ਹੈਰੀ? ਰਾਈਟ ਜੀ, ਬਿਲਕੁਲ ਸਹੀ ਹੈ, ਬਿਲਕੁਲ ਸਹੀ ਜੀ, ਕਿਆ ਬਾਤ ਹੈ। ਸੋ ਇੱਦਾਂ ਦੇ ਹੀ ਗਾਣੇ ਚਾਹੀਦੇ ਆ ਸਾਨੂੰ, ਸੋ ਇੱਦਾਂ ਦੇ ਹੀ ਗਾਣੇ ਹੋਰ ਲੈ ਕੇ ਆਇਓ ਜੀ, ਠੀਕ ਹੈ ਜੀ, ਉਮੀਦ ਕਰਦਾ। ਤੇ ਹੈਰੀ ਜੇ ਤੁਸੀਂ ਸਿੰਗਰ ਨਾ ਬਣਦੇ ਕੀ ਬਣਦੇ? ਤੁਸੀਂ ਕਹਿਣਾ ਮੈਨੂੰ ਤਾਂ ਪਾਪਾ ਨੇ ਥੋੜਾ ਇਨਸਪਾਇਰ ਕੀਤਾ ਇਸ ਚੀਜ਼ ਵੱਲ, ਪਰ ਜੇ ਤੁਸੀਂ ਆਪ ਬਣਨਾ ਚਾਹੁੰਦੇ ਤਾਂ ਕੀ ਬਣਦੇ? ਜੇ ਮੈਂ ਆਪ ਬਣਨਾ ਚਾਹੁੰਦਾ ਤਾਂ ਮੇਬੀ ਮੈਂ ਪੁਲਿਸ ਸਰਵਿਸਿਸ ਚ ਕਰਦਾ ਅੱਗੇ, ਹੈਨਾ, ਪਰਸਿਊ ਕਰਦਾ ਉਹ ਚ, ਬਿਕਾਜ਼ ਮੈਨੂੰ ਨਾ ਜਿਵੇਂ ਹੁੰਦਾ ਨਾ ਵੀ ਆਪਾਂ ਜਦ ਆਪਣੇ ਫਾਦਰ ਨੂੰ ਦੇਖਦੇ ਆ ਇੱਕ ਚੀਜ਼ ਚ ਯੂਨੀਫਾਰਮ ਚ, ਯੈਸ ਯੈਸ, ਤਾਂ ਦੇਖ ਕੇ ਨਾ ਬਹੁਤ ਜ਼ਿਆਦਾ ਇਨਕਰੇਜਮੈਂਟ ਤੇ ਇੱਕ ਨਾ ਦਿਮਾਗ ਚ ਇੱਕ ਨਾ ਉਹ ਕਨਸੈਪਟ ਜਿਹਾ ਬਣ ਜਾਂਦਾ ਕਿ ਆ ਯੈਸ ਕਿ ਐਵੇਂ ਬਣਨਾ ਹੈ ਯਾਰ, ਆ ਹੁੰਦੀ ਹੈ ਗੱਲਬਾਤ, ਕਿਉਂਕਿ ਬੱਚੇ ਦਾ ਸਭ ਤੋਂ ਪਹਿਲਾ ਹੀਰੋ ਉਹਦਾ ਫਾਦਰ ਹੁੰਦਾ ਰਾਈਟ, ਕਿ ਅਸੀਂ ਬਚਪਨ ਤੋਂ ਹੀ ਦੇਖਦੇ ਹਾਂ ਸਾਡੇ ਫਾਦਰ ਨੂੰ ਕਿ ਹਨਾ। ਅੱਛਾ ਉਹ ਜਿਵੇਂ ਜਿਵੇਂ ਵਾਕ ਕਰਦੇ ਨੇ, ਗੱਲਾਂ ਬਾਤਾਂ ਕਰਦੇ ਨੇ, ਮੋਸਟਲੀ ਨਾ ਹਰ ਕਿਸੇ ਦਾ ਇੱਕ ਉਹੀ ਹੁੰਦਾ ਵੀ ਯਾਰ ਮੈਂ ਵੀ ਇੱਦਾਂ ਦਾ ਕਰਾਂ ਤਾਂ ਮੈਂ ਵੀ ਆਪਣੇ ਜਿਵੇਂ ਫਾਦਰ ਸਾਹਿਬ ਨੂੰ ਜਿਵੇਂ ਉਹ ਵਾਕ ਕਰਦੇ ਨੇ ਜਾਂ ਕੁਛ ਕਰਦੇ ਨੇ ਤਾਂ ਮੇਰੀ ਮੋਸਟਲੀ ਇਹੀ ਹੁੰਦੀ ਹੈ ਵੀ ਮੈਂ ਵੀ ਉਵੇਂ ਉਵੇਂ ਹੀ ਕਰਾਂ। ਹੁਣ ਤਾਂ ਪਾਪਾ ਦੀ ਵਾਕ ਵੀ ਮੈਂ ਆ ਜਾਂਦਾ ਥੋੜੀ ਹੋਰ ਦਮਦਾਰ ਹੋ ਗਈ, ਫੁੱਲ ਹੋ ਗਈ ਕਿ ਹੁਣ ਤਾਂ ਬਸ ਠੀਕ ਆ। ਫਿਰ ਪਾਪਾ ਕਿੰਨੇ ਕੁ ਖੁਸ਼ ਸੀ ਯਾਰ? ਪਾਪਾ ਇਹ ਤਾਂ ਪੁੱਛਣਾ ਹੀ ਭੁੱਲ ਗਿਆ। ਪਾਪਾ ਬਹੁਤ ਖੁਸ਼ ਨੇ, ਮੰਮਾ ਬਹੁਤ ਖੁਸ਼ ਨੇ। ਗਾਣਾ ਜਦ ਰਿਲੀਜ਼ ਹੋਇਆ ਸੋ ਅਸੀਂ ਆਪਣੇ ਘਰ 'ਚ ਸਭ ਤੋਂ ਪਹਿਲਾਂ ਐਨ ਟੀਵੀ ਤੇ ਲਾਇਆ ਗਾਣਾ ਤੇ ਉਹ ਤੋਂ ਬਾਅਦ ਮੰਮਾ ਕਾਫੀ ਇਮੋਸ਼ਨਲ ਹੋ ਗਏ, ਅੱਖਾਂ ਭਰ ਆਈਆਂ ਤੇ ਪਾਪਾ ਵੀ ਕਾਫੀ ਇਮੋਸ਼ਨਲ ਹੋਏ ਤੇ ਮੰਮਾ ਕਹਿੰਦੇ ਵੀ ਤੇਰੇ ਪਾਪਾ ਦਾ ਸੁਪਨਾ ਸੀਗਾ ਤੇਰੇ 'ਚ ਪੂਰਾ ਹੋ ਰਿਹਾ। ਬਿਲਕੁਲ ਇੱਦਾਂ ਹੀ ਹੁੰਦਾ, ਬਿਕਾਜ਼ ਮੈਨੂੰ ਵੀ ਯਾਦ ਆ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਫੈਮਿਲੀ ਬਹੁਤ ਚੀਜ਼ਾਂ ਦੀ ਸੈਕਰੀਫਾਈਸ ਕਰਦੀ ਹੈ, ਫਿਰ ਉਹ ਆਪਣੀਆਂ ਚੀਜ਼ਾਂ ਨੂੰ ਆਪਣੇ ਬੱਚਿਆਂ 'ਚ ਦੇਖਦੇ ਕਿ ਸ਼ਾਇਦ ਅਸੀਂ ਇਹਨਾਂ ਦੇ ਥਰੂ ਉਹ ਚੀਜ਼ਾਂ ਪੂਰੀਆਂ ਕਰ ਦਈਏ ਜੇ ਇਹਨਾਂ ਦੀਆਂ ਹੋ ਜਾਣ। ਸੋ ਯੂ ਆਰ ਵਨ ਆਫ ਦੈਮ ਕਿ ਤੁਹਾਡੀ ਵੀ ਇਹ ਚੀਜ਼ ਹੋਈ ਹੈ ਔਰ ਤੁਹਾਡੇ ਪਾਪਾ ਦਾ ਸੁਪਨਾ ਜਿਹੜਾ ਉਹਨਾਂ ਨੇ ਤੁਹਾਡੇ 'ਚ ਪੂਰਾ ਕੀਤਾ ਔਰ ਅੱਜ ਤੁਹਾਨੂੰ ਉਸ ਚੀਜ਼ ਦੀ ਵੀ ਖੁਸ਼ੀ ਹੋ ਰਹੀ ਹੈ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ, ਮੈਨੂੰ ਐਂ ਲੱਗਦਾ ਵੀ ਮੈਨੂੰ ਰੱਬ ਨੇ ਕਿਰਪਾ ਕੀਤੀ ਮੇਰੇ ਤੇ ਤੇ ਮੈਨੂੰ ਮੌਕਾ ਦਿੱਤਾ ਵੀ ਮੈਂ ਆਪਣੇ ਫਾਦਰ ਦਾ ਸੁਪਨਾ ਪੂਰਾ ਕਰ ਰਹੇ ਹਾਂ। ਹਰੇ ਪਤਾ ਨਹੀਂ ਕਿਉਂ ਮੇਰਾ ਜੀ ਕਰ ਰਿਹਾ ਯਾਰ ਇੱਕ ਵਾਰੀ ਫੇਰ ਹੋ ਜਾਏ ਲਵ ਟਾਕ। ਦੱਸੋ ਜੀ ਕੀ ਸੁਣਨਾ? ਜਿਹੜੀ ਮੇਨ ਅੱਗੇ ਲਾਈਨ ਹੋਰ ਹੈਗੇ ਜਿਸ ਤੇ ਬਹੁਤ ਜ਼ਿਆਦਾ ਟ੍ਰੈਂਡਿੰਗ ਹੈ ਰੀਲ, ਉਸ ਤੋਂ ਸ਼ੁਰੂ ਕਰਦੇ ਹਾਂ। ਮਾਲੀ ਜਿਵੇਂ ਰੱਖ ਦੇਖਿਆਂ ਦਿਲ ਫੁੱਲਾਂ ਦਾ ਨਹੀਂ ਉਵੇਂ ਤੇਰੇ ਨਾਲ ਰਹਿ ਕੇ ਤੇਰਾ ਮੈਂ ਖਿਆਲ ਕਰਾਂ, ਦਿਲ ਦੀਆਂ ਗੱਲਾਂ ਕਰਾਂ ਬਿੱਲੋ ਤੇਰੇ ਨਾਲ ਕਰਾਂ, ਦੇਵੇਂ ਤੂੰ ਜਵਾਬ ਤੇ ਮੈਂ ਬਿੱਲੋ ਹੈ ਸਵਾਲ ਕਰਾਂ, ਦਿਲ ਦੀਆਂ ਗੱਲਾਂ ਕਰਾਂ ਬਿੱਲੋ ਤੇਰੇ ਨਾਲ ਕਰਾਂ, ਦੇਵੇਂ ਤੂੰ ਜਵਾਬ ਤੇ ਮੈਂ ਬਿੱਲੋ ਹੈ ਸਵਾਲ ਕਰਾਂ। ਕਿਆ ਬਾਤ ਹੈ। ਸੋ ਹੈਰੀ ਤੁਸੀਂ ਇਸ 'ਚ ਸਵਾਲ ਨਹੀਂ ਦੱਸਿਆ ਯਾਰ ਕਿ ਸਵਾਲ ਕਿਆ ਕਰਨਾ, ਜਵਾਬ ਤਾਂ ਤੁਸੀਂ ਕਹਿਤੇ ਕਿ ਜਵਾਬ ਦੇਣੇ ਆ ਤੁਸੀਂ, ਸਵਾਲ ਨਹੀਂ ਤੁਸੀਂ ਦੱਸੇ ਯਾਰ। ਦੇਖੋ ਜੀ ਇਹ 'ਚ ਮੇਨ ਇਹੀ ਚੱਲ ਰਿਹਾ ਵੀ ਜਿਵੇਂ ਦਿਲ ਦੀਆਂ ਗੱਲਾਂ ਕਰਾਂ ਬਿੱਲੋ ਤੇਰੇ ਨਾਲ ਕਰਾਂ, ਹਨਾ, ਦਿਲ ਦੀ ਗੱਲ ਕੋਈ ਵੀ ਹੋ ਸਕਦੀ। ਹਾਂ ਦਿਲ ਦੀ ਗੱਲ ਕੋਈ ਵੀ ਹੋ ਸਕਦੀ ਹੈ। ਸੋ ਉਹ ਜਿਹੜੀ ਚੀਜ਼ ਮੈਂ ਪੁੱਛ ਰਿਹਾ ਹਨਾ, ਦੇਵੇਂ ਤੂੰ ਜਵਾਬ ਤੇ ਮੈਂ ਬਿੱਲੋ ਹੈ ਸਵਾਲ ਸਵਾਲ ਕਰਾਂ, ਤਾਂ ਮਤਲਬ ਮੈਂ ਸਵਾਲ ਕਰੀ ਜਾਂਦਾ ਤੇ ਤੂੰ ਜਵਾਬ ਦੇ।
ਜਿਵੇਂ ਤੁਸੀਂ ਯੂਐਸ ਰਿਟਰਨ ਹੋ ਤੇ ਇੱਥੋਂ ਤੱਕ ਪਹੁੰਚਣ 'ਚ ਤੁਹਾਨੂੰ ਵੀ ਦੱਸਿਆ, ਤੁਸੀਂ ਵੀ ਦੱਸ ਰਹੇ ਹੋ ਕਿ ਮੈਂ ਪਹਿਲਾਂ ਆਹ ਸਟੱਡੀ ਕੀਤੀ, ਪੰਜਾਬੀ ਵੀ ਸਿੱਖੀ, ਫਿਰ ਲਿਖਿਆ ਵੀ, ਹੌਲੀ ਹੌਲੀ ਉਹ ਸਬੱਬ ਬਣਿਆ ਹੈ ਨਾ, ਸਾਰਿਆਂ ਨੂੰ ਮਿਲੇ, ਫਿਰ ਉਹ ਚੀਜ਼ਾਂ ਪਲਾਨ ਹੋਈਆਂ, ਐਂਡ ਦੈਨ ਐਟ ਲਾਸਟ ਆ ਕੇ ਅੱਜ ਇਹ ਟਰੈਕ ਇਸ ਜਗ੍ਹਾ 'ਤੇ ਪਹੁੰਚਿਆ, ਰਾਈਟ? ਸੋ ਇੱਦਾਂ ਹੀ ਹੋਰ ਜਿਹੜੇ ਨਿਊ ਕਮਰਸ ਆ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਾਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਦੇਖੋ ਜੀ, ਮੈਂ ਇਹੀ ਕਹਿਣਾ ਚਾਹੁੰਦਾ ਵੀ ਤੁਸੀਂ ਜੋ ਵੀ ਕਰਨਾ, ਇੱਕ ਤਾਂ ਆਪਣੇ ਦਿਲੋਂ ਕਰੋ, ਅਤੇ ਇੱਕ ਆਪਣੀ ਲਾਈਫ 'ਚ ਏਮ ਹੋਣਾ ਚਾਹੀਦਾ ਇਨਸਾਨ ਦਾ, ਅਤੇ ਉਹ ਜ਼ਰੂਰ ਅਚੀਵ ਹੁੰਦਾ, ਬਟ ਉਹਦੇ ਨਾਲ ਇਹ ਹੈ ਵੀ ਤੁਸੀਂ ਗਾਈਡੈਂਸ ਕਿਤੋਂ ਲੈ ਰਹੇ ਹੋ, ਮੇਨ ਇੰਪੋਰਟੈਂਟ ਚੀਜ਼ ਇਹ ਹੈ। ਅਤੇ ਮੈਂ ਗਾਈਡੈਂਸ ਜਿਹੜੀ ਲਿੱਤੀ ਹੈ ਉਹ ਮੈਂ ਆਪਣੇ ਫਾਦਰ ਤੋਂ ਲਿੱਤੀ ਹੈ, ਆਪਣੇ ਮਦਰ ਤੋਂ ਲਿੱਤੀ ਹੈ, ਅਤੇ ਮੇਰੇ ਫਾਦਰ ਨੇ ਮੈਨੂੰ ਬਹੁਤ ਸਪੋਰਟ ਵੀ ਕੀਤਾ। ਅਤੇ ਮੇਰਾ ਮੰਨਣਾ ਇਹੀ ਹੈ ਵੀ ਜੇ ਤੁਹਾਨੂੰ ਸਭ ਤੋਂ ਵਧੀਆ ਕੋਈ ਗਾਈਡ ਕਰ ਸਕਦਾ ਤਾਂ ਦੈਰ ਵਿਲ ਬੀ ਯੋਰ ਪੇਰੈਂਟਸ, ਮਤਲਬ ਪੇਰੈਂਟਸ ਤੋਂ ਉੱਤੇ ਕੁਛ ਨਹੀਂ ਹੈਗਾ। ਤੇ ਉਹਨਾਂ ਨੇ ਹਮੇਸ਼ਾ ਇਹੀ ਦੇਖਣਾ ਵੀ ਤੁਸੀਂ ਕਿਵੇਂ ਅੱਗੇ ਵੱਧ ਸਕਦੇ। ਯੈਸ, ਤੇ ਬਸ ਇਹੀ ਕਹਾਂਗਾ ਵੀ ਦਿਲੋਂ ਕਰਦੇ ਰਹੋ ਤੇ ਇੱਕ ਏਮ ਰੱਖੋ ਆਪਣਾ, ਬਾਕੀ ਜਿਹੜੇ ਨਾਲ ਥੋੜੇ ਬਹੁਤ ਸ਼ੌਂਕ ਨੇ ਉਹ ਪੂਰੇ ਕਰਦੇ ਰਹੋ, ਹਾਂ, ਬਟ ਫੋਕਸ ਫੋਕਸ ਜਿਹੜਾ ਉਹ ਆਪਣੇ ਗੋਲ ਤੇ ਰੱਖੋ, ਆਪਣੇ ਗੋਲ ਤੇ ਰੱਖੋ। ਯੈਸ ਯੈਸ ਯੈਸ, ਰਾਈਟ, ਕੀ ਬਿਕਾਜ਼ ਤੁਹਾਡੀ ਲਾਈਫ ਦੇ ਵਿੱਚ ਇੱਕ ਗੋਲ ਜ਼ਰੂਰ ਹੋਣਾ ਚਾਹੀਦਾ ਹੈ। ਜਿੱਥੋਂ ਤੱਕ ਪਹੁੰਚਣ 'ਚ ਤੁਹਾਡਾ ਸਾਥ ਸਿਰਫ ਤੁਹਾਡੇ ਪੇਰੈਂਟਸ ਹੀ ਦਿੰਦੇ ਆ, ਤੁਹਾਡੇ ਮਾਤਾ ਪਿਤਾ, ਮੋਮ ਡੈਡ ਇਹੀ ਦਿੰਦੇ ਆ, ਦੁਨੀਆ ਚਾਹੇ ਵੱਖਰੀ ਹੋ ਜੇ ਇਹ ਕਦੀ ਤੁਹਾਡਾ ਸਾਥ ਨਹੀਂ ਛੱਡਦੇ। ਸੋ ਵੀ ਰਿਸਪੈਕਟ ਕਰਦੇ ਰਹੋ ਆਪਣੇ ਪੇਰੈਂਟਸ ਦੀ, ਇਹੀ ਕਹਿਣਾ ਚਾਹੁੰਦੇ ਹਾਂ ਅਸੀਂ ਵੀ, ਅਤੇ ਹੈਰੀ ਬਾਈ ਨੇ ਵੀ ਇਹੀ ਕਿਹਾ। ਥੈਂਕ ਯੂ ਸੋ ਮੱਚ ਹੈਰੀ ਬਾਈ, ਕਿਉਂਕਿ ਅਸੀਂ ਵੀ ਸਿੱਖਦੇ ਹਾਂ ਤੁਹਾਡੇ ਵਰਗੇ ਬਾਈਆਂ ਤੋਂ, ਤੁਹਾਡੇ ਵਰਗੇ ਵੀਰਾਂ ਤੋਂ, ਕਿ ਕਿਸ ਤਰੀਕੇ ਦੇ ਨਾਲ ਲਾਈਫ 'ਚ ਸਟਰਗਲ ਹੁੰਦਾ, ਮਿਹਨਤ ਹੁੰਦੀ ਆ। ਸੋ ਥੈਂਕ ਯੂ ਸੋ ਮੱਚ ਫਿਰ ਤੋਂ। ਥੈਂਕ ਯੂ ਗੁਰਬਾਣੀ, ਨਿਊਜ਼, ਮਿਊਜ਼ਿਕ, ਐਂਟਰਟੇਨਮੈਂਟ ਸ਼ੋ ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਕੰਟੈਂਟ ਵੇਖਣ ਦੇ ਲਈ ਪਲੇ ਸਟੋਰ ਤੋਂ ਹੁਣੇ ਡਾਊਨਲੋਡ ਕਰੋ ਚੜ੍ਹਦੀ ਕਲਾ ਮੀਡੀਆ ਨੈਟਵਰਕ ਐਪ।